ਹੋ ਜਾਂਦਾ ਪਾਣੀ ਦਾ ਬੰਦ ਕਰਦਾ ਦੇਖ ਆਇਆ ਨਾ ਬੜੇ ਆਰਾਮ ਨਾਲ ਪਾਦਾ ਤਾਂ ਨਹੀਂ ਜਾਂਦਾ ਸਾਡਾ ਥੋੜਾ ਬਣਾਈ ਪਾਵੇ ਤੇ ਫਾਇਦਾ ਹੀ ਜਾਂਦਾ ਜਾਣਾ ਨਹੀਂ ਦੱਖ ਸਮਾਨ ਵੱਡਾ ਲਿਆ ਤੇ ਫਿਰ ਤੈਨੂੰ ਜਾਣਾ ਹੀ ਜਾਣਾ ਪਾਣੀ ਥੋੜਾ ਜਿਹਾ ਪਾਣਾ ਇਹਦੇ 'ਚ ਮਿੱਟੀ ਨਹੀਂ ਆਇਆ ਨਹੀਂ ਇਹ ਵਿੱਚ ਪਾ ਦਾਂ ਬਸ ਦਾ ਕਰੋ
ਹਾਂਜੀ ਉਹ ਹਰ ਵਾਰੀ ਕੋਈ ਨਾ ਕੋਈ ਥੋੜਾ ਪਤਾ ਨਿਕਲਦਾ ਰਹਿੰਦਾ। ਇਹ ਤੇ ਖਿਆਲ ਦੇ ਨਾਲ ਹੀ ਹੈ ਨਾ ਅੱਗੋਂ ਪ੍ਰੋਸੀਜਰ ਜਿਹੜਾ ਨਾ ਪਤਾ ਲਈਏ ਵੱਡਾ ਵੱਡਾ ਕਰ ਲਈਏ ਫਿਰ ਤਾਂ ਇਹ ਕੱਟ ਛੜੀਏ ਤੇ ਘਟ ਗਈ ਹੈ ਹੈ ਘਟ ਗਏ ਹਨ ਪੁਆਇੰਟ ਜ਼ਿਆਦਾ ਹਨ ਤੇ ਉਹ ਇੱਧਰ ਉੱਧਰ ਹੋ ਗਏ ਨੇ 10 12 ਲੱਭੇ ਹਨ ਬਾਅਦ ਤੇ 15 20 ਲੈ 20 ਲੈ ਕੇ ਆ ਜਾਂਦੀ ਹੁਣ ਮਹਿੰਗੀ ਆਈ ਹੈ ਇਹ ਉੱਤੇ ਜਾਂਦੇ ਹੀ ਹਨਾ 8 ਧਰ ਨਹੀਂ ਕਹਿੰਦੇ ਆ 8 ਧਰ ਦੇ ਕੋਲ ਹੀ ਸਰਕਾਰਾਂ ਵੀ ਇਹ ਹੁਣ ਸਾਰਾ ਸਫਿਆਂ ਦਾ ਕੰਮ ਹੈ ਕਿ ਜਾਂ ਹੋਰ ਵੀ ਕੋਈ ਨਾਲ ਭਾਈ ਕਿ ਭਾਈ ਹੈ ਛੋਟਾ